ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਆਇਆਂ ਨੂੰ। ਗੁਰਬਾਣੀ ਲੈਸ ਦੇ ਇਸ ਐਪੀਸੋਡ ਵਿੱਚ ਅਸੀਂ ਸ਼ੰਭੂਪਦ ਪ੍ਰਸੰਗ ਤੇ ਗੱਲ ਕਰਾਂਗੇ। ਸ੍ਰੀ ਰਾਮ ਧਾਰਮਿਕ ਜਗਤ ਵਿੱਚ ਮਰਿਆਦਾ ਪੁਰਸ਼ੋਤਮ ਦੇ ਨਾਮ ਨਾਲ ਜਾਣੇ ਜਾਂਦੇ ਨੇ। ਵੈਸੇ ਤਾਂ ਕੋਈ ਵੀ ਅਵਤਾਰ ਸਿਰਫ ਧਰਮ ਦੀ ਮੁੜ ਸਥਾਪਨਾ ਲਈ ਹੀ ਜਨਮ ਲੈਂਦਾ ਹੈ ਅਤੇ ਸਮੇਂ ਦੇ ਦੁਸ਼ਟ ਦਾਨਵ ਅਧਰਮੀ ਲੋਕਾਂ ਦਾ ਨਾਸ਼ ਕਰਦਾ ਹੈ। ਫਿਰ ਕਿਉਂ ਸ਼੍ਰੀ ਰਾਮ ਜੀ ਤੇ ਸ਼ੂਦਰ ਸ਼ੰਭੂ ਦੀ ਹੱਤਿਆ ਦਾ ਦੋਸ਼ ਲਗਾਇਆ ਗਿਆ? ਆਓ ਇਸ ਗੱਲ ਤੇ ਵਿਚਾਰ ਕਰੀਏ। ਗੁਰਬਾਣੀ ਵਿੱਚ ਰਾਮ ਨਾਮ ਦੀ ਮਹਿਮਾ ਗਾਈ ਗਈ ਹੈ। ਗੁਰਬਾਣੀ ਪਰਮਾਤਮਾ ਦੇ ਸਾਕਾਰ ਅਤੇ ਨਿਰਾਕਾਰ ਦੋਨਾਂ ਹੀ ਰੂਪਾਂ ਨੂੰ ਮੰਨਦੀ ਹੈ। ਇਸੇ ਲਈ ਇੱਥੇ ਗੁਰਬਾਣੀ ਵਿੱਚ ਰਾਮ ਸ਼ਬਦ ਦਾ ਪ੍ਰਯੋਗ ਨਿਰਾਕਾਰ ਪਰਮਾਤਮਾ ਨੂੰ ਦੱਸਣ ਵਾਸਤੇ ਕੀਤਾ ਗਿਆ ਹੈ, ਜੋ ਕਿ ਹਰ ਜਗ੍ਹਾ ਰਮਿਆ ਹੋਇਆ ਹੈ। ਉਸੇ ਪ੍ਰਕਾਰ ਵਿਸ਼ਨੂੰ ਦੇ ਅਵਤਾਰ ਸ਼੍ਰੀ ਰਾਮ ਜੀ ਵਾਸਤੇ ਵੀ ਰਾਮ ਸ਼ਬਦ ਦਾ ਹੀ ਪ੍ਰਯੋਗ ਕੀਤਾ ਗਿਆ ਹੈ। ਪਰ ਇਹ ਗੱਲ ਸ਼ਬਦ ਦਾ ਵਿਚਾਰ ਕੀਤਿਆਂ ਹੀ ਪਤਾ ਚੱਲਦੀ ਹੈ ਕਿ ਇੱਥੇ ਕਿਸ ਰਾਮ ਦੀ ਗੱਲ ਹੋ ਰਹੀ ਹੈ। ਵਿਸ਼ਨੂੰ ਅਵਤਾਰ ਸ਼੍ਰੀ ਰਾਮਚੰਦਰ ਜੀ ਬਾਰੇ ਜਾਂ ਕਿ ਹਰ ਜਗ੍ਹਾ ਰਮੇ ਹੋਏ ਰਾਮ ਨਿਰਾਕਾਰ ਪਰਮਾਤਮਾ ਬਾਰੇ। ਇਸ ਤਰ੍ਹਾਂ ਕਬੀਰ ਜੀ ਨੇ ਵੀ ਕਿਹਾ ਹੈ, ਨਿਰਾਕਾਰ ਪਰਮਾਤਮਾ ਵਾਸਤੇ ਚਾਰ ਰਾਮ ਹੈ ਜਗਤ में, तीन राम व्यवहार, चौथ राम सो सार है, आका करो विचार। एक राम दशरथ घर डोले, एक राम घट घट में बोले, एक राम का सगल पसारा, एक राम है सबसे न्यारा। आकार राम दशरथ घर डोले, निराकार घट घट में बोले, बिंद राम का सगल पसारा, अंक राम है सबसे न्यारा। ओम राम निरंजन नारा, निरालंब राम सो न्यारा। सगुण राम विष्णु जग आया, दशरथ के पुत्र कहाया। निर्गुण राम निरंजन राया, जिन वह सगल सृष्ट उपजाया। निर्गुण सगुण गौ से न्यारा, कह कबीर सो राम हमारा। सगुण राम और निर्गुण रामा, इनके पार सोई मम नामा। सोई नाम सुख जीवन दाता, मैं सब सो कहता यह बाता। ਗੱਲ ਸਾਫ਼ ਹੈ ਕਿ ਇੱਕੋ ਹੀ ਸ਼ਬਦ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪ੍ਰਯੋਗ ਵਾਸਤੇ ਵਰਤਿਆ ਗਿਆ ਹੈ। ਇਸ ਲਈ ਸਾਨੂੰ ਇਹ ਪਤਾ ਚੱਲਦਾ ਹੈ ਕਿ ਅਸਲ ਵਿੱਚ ਧਾਰਮਿਕ ਗ੍ਰੰਥਾਂ ਦੇ ਅਰਥ ਰਹੱਸਵਾਦ ਨਾਲ ਭਰੇ ਹੁੰਦੇ ਨੇ। ਉਹ ਆਮ ਭਾਸ਼ਾ ਵਾਂਗ ਸਿੱਧੇ ਅਤੇ ਸਪਸ਼ਟ ਨਹੀਂ ਨੇ। ਇਸ ਲਈ ਕਈ ਵਾਰ ਅਗਰ ਵਿਦਵਾਨ ਨਾਸਤਿਕਤਾ ਤੋਂ ਪ੍ਰਭਾਵਿਤ ਹੋਵੇ ਤਾਂ ਉਹ ਆਪਣੀ ਵਿੱਦਿਆ ਦਾ ਪ੍ਰਯੋਗ ਅਰਥਾਂ ਦਾ ਅਨਰਥ ਕਰਨ ਵਿੱਚ ਵੀ ਕਰ ਸਕਦਾ ਹੈ। ਇਸੇ ਲਈ ਪੁਰਾਤਨ ਮਰਿਆਦਾ ਸੀ ਕਿ ਕੋਈ ਵੀ ਵਿੱਦਿਆ ਦੇਣ ਤੋਂ ਪਹਿਲਾਂ ਉਸ ਵਿਅਕਤੀ ਦਾ ਐਂਟਰੈਂਸ ਟੈਸਟ ਲਿਆ ਜਾਂਦਾ ਸੀ, ਪਤਾ ਲਗਾਉਣ ਲਈ ਕਿ ਉਹ ਅਧਿਕਾਰੀ ਹੈ ਜਾਂ ਨਹੀਂ। ਹਰ ਵਿੱਦਿਆ ਹਰ ਕਿਸੇ ਮਨੋਵਿਰਤੀ ਵਾਲੇ ਵਿਅਕਤੀ ਵਾਸਤੇ ਨਹੀਂ ਸੀ। ਜਿਵੇਂ ਕੋਈ ਅਧਿਕਾਰੀ ਸ਼ਸਤਰ ਵਿੱਦਿਆ ਸਹੀ ਇਸਤੇਮਾਲ ਕਰੇ ਤਾਂ ਉਸ ਨੂੰ ਰਕਸ਼ਕ ਆਖਦੇ ਨੇ, ਅਤੇ ਕੋਈ ਪਾਤਰ ਨਾ ਹੋਵੇ ਤਾਂ ਉਹ ਉਸੇ ਵਿੱਦਿਆ ਨਾਲ ਸਮਾਜ ਲਈ ਰਕਸ਼ਕ ਬਣ ਜਾਂਦਾ ਹੈ। ਸ਼ਾਸਤਰ ਵਿੱਦਿਆ ਵੀ ਇਸੇ ਪ੍ਰਕਾਰ ਹੈ। ਅਗਰ ਕੋਈ ਆਸਤਿਕ ਇਸ ਨੂੰ ਪ੍ਰਾਪਤ ਕਰਦਾ ਹੈ ਤਾਂ ਉਹ ਸਮਾਜ ਨੂੰ ਪ੍ਰਭੂ ਨਾਲ ਜੋੜ ਕੇ ਸਮਾਜ ਵਿੱਚ ਸੰਤੁਲਨ ਕਾਇਮ ਕਰਦਾ ਹੈ। ਇਸ ਦੇ ਉਲਟ ਕੋਈ ਵੀ ਨਾਸਤਿਕ ਮਾਨਸਿਕਤਾ ਵਾਲਾ ਐਜੂਕੇਟਿਡ ਅਖਵਾਉਣ ਵਾਲਾ ਮਨੁੱਖ ਵੀ ਇਸ ਵਿੱਦਿਆ ਦਾ ਇਸਤੇਮਾਲ ਧਰਮ ਤੇ ਕਿੰਤੂ ਪਰੰਤੂ ਕਰਨ ਲਈ ਕਰਦਾ ਹੈ। ਸ਼ੰਭੁਕ ਪ੍ਰਸੰਗ ਵੀ ਕੁਝ ਇਸੇ ਮਾਨਸਿਕਤਾ ਦਾ ਸ਼ਿਕਾਰ ਹੋਇਆ ਹੈ। ਸੱਚ ਤਾਂ ਇਹ ਹੈ ਕਿ ਸ਼੍ਰੀ ਰਾਮ ਨੇ ਕਿਸੇ ਨਿਰਦੋਸ਼ ਦੀ ਹੱਤਿਆ ਕੀਤੀ ਹੀ ਨਹੀਂ ਸੀ। ਇਹ ਪ੍ਰਸੰਗ ਉੱਤਰ ਰਾਮਾਇਣ ਦੇ 76 ਸਰਗ ਵਿੱਚ ਆਉਂਦਾ ਹੈ। ਕਿਉਂਕਿ ਸ਼੍ਰੀ ਰਾਮ ਦਾ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਬੜੇ ਸਨਮਾਨ ਨਾਲ ਲਿਆ ਜਾਂਦਾ ਹੈ, ਇਸ ਲਈ ਸਿੱਖ ਹੋਣ ਦੇ ਨਾਤੇ ਸਾਡਾ ਵੀ ਇਹੀ ਫਰਜ਼ ਹੈ ਕਿ ਅਸੀਂ ਗੁਰਬਾਣੀ ਵਿੱਚ ਦਰਜ ਮਹਾਂਪੁਰਖਾਂ ਦੇ ਨਾਮ ਦਾ ਆਦਰ ਮਾਣ ਕਰੀਏ ਤੇ ਉਹਨਾਂ ਦੀ ਨਿੰਦਿਆ ਨਾ ਸੁਣੀਏ। ਕਿਉਂਕਿ ਮੂਲ ਰਾਮਾਇਣ ਸੰਸਕ੍ਰਿਤ ਵਿੱਚ ਹੈ, ਜਿਸ ਨੂੰ ਸੰਸਕ੍ਰਿਤ ਦੇ ਵਿਦਵਾਨ ਰਿਸ਼ੀ ਵਾਲਮੀਕੀ ਜੀ ਨੇ ਲਿਖਿਆ ਸੀ। ਆਮ ਮਨੁੱਖ ਅਰਥਾਂ ਲਈ ਵੱਖ-ਵੱਖ ਵਿਦਵਾਨਾਂ ਮੁਤਾਬਕ ਕੀਤੇ ਗਏ ਅਨੁਵਾਦ ਦਾ ਹੀ ਸਹਾਰਾ ਲੈਂਦਾ ਹੈ। ਮੂਲ ਸਰੋਤ ਤੱਕ ਸਿੱਧੀ ਪਹੁੰਚ ਨਾ ਹੋਣ ਅਤੇ ਸੰਸਕ੍ਰਿਤ ਭਾਸ਼ਾ ਦੀ ਜਾਣਕਾਰੀ ਨਾ ਹੋਣ ਕਾਰਨ ਜੋ ਕਿਸੇ ਨੇ ਅਰਥ ਇੱਕ ਵਾਰ ਕੱਢ ਦਿੱਤੇ, ਉਸੇ ਨੂੰ ਸੱਚ ਮੰਨ ਕੇ ਇਸ ਪ੍ਰਸੰਗ ਨੂੰ ਅੱਗੇ ਤੋਂ ਅੱਗੇ ਵਧਾਇਆ ਗਿਆ ਤੇ ਸੋਸ਼ਲ ਮੀਡੀਆ ਤੇ ਜੰਗਲ ਦੀ ਅੱਗ ਵਾਂਗ ਫੈਲ ਗਿਆ। ਇਸ ਸੋਚ ਪਿੱਛੇ ਸਭ ਤੋਂ ਵੱਧ ਯੋਗਦਾਨ ਪੱਛਮੀ ਅਤੇ ਵਾਮਪੰਥੀ ਸਾਹਿਤਕਾਰਾਂ ਦਾ ਹੈ। ਜਿਸ ਤਰ੍ਹਾਂ ਕਾਲਿਫ ਦੀ ਸਿੱਖਿਆ ਨੀਤੀ ਅਤੇ ਇੰਗਲਿਸ਼ ਦੇ ਪ੍ਰਚਾਰ ਪ੍ਰਸਾਰ ਨੇ ਭਾਰਤੀ ਦਰਸ਼ਨ ਫਿਲਾਸਫੀ ਨੂੰ ਪੂਰੀ ਤਰ੍ਹਾਂ ਨਾਲ ਨਸ਼ਟ ਕਰ ਦਿੱਤਾ ਅਤੇ ਸਾਡੇ ਧਾਰਮਿਕ ਗ੍ਰੰਥਾਂ ਵਿੱਚ ਭਰਮ ਭੁਲੇਖੇ ਪਾ ਕੇ ਸਾਨੂੰ ਕਨਫਿਊਜ਼ ਕਰ ਦਿੱਤਾ, ਜਿਸ ਦਾ ਸਿੱਟਾ ਇਹ ਹੋਇਆ ਕਿ ਅਸੀਂ ਆਪਣੇ ਹੀ ਧਰਮ ਗ੍ਰੰਥਾਂ ਨੂੰ ਨਿੰਦਦੇ ਹਾਂ। ਅੱਜ ਦੇ ਦੌਰ ਵਿੱਚ ਅਸੀਂ ਕਨਫਿਊਜ਼ ਹਾਂ ਪੂਰੀ ਤਰੀਕੇ ਨਾਲ ਕਿ ਇਹ ਗ੍ਰੰਥ ਵਾਕਈ ਹੀ ਆਥੈਂਟਿਕ ਹੈ, ਇਹ ਪੰਥ ਪ੍ਰਵਾਨ ਹੈ, ਕਿ ਇਸ ਨੂੰ ਗੁਰੂ ਮਹਾਰਾਜ ਨੇ ਲਿਖਿਆ ਹੈ। ਇਹ ਸਿਰਫ ਸਿੱਖ ਧਰਮ ਦਾ ਮਸਲਾ ਨਹੀਂ, ਹਰ ਧਰਮ ਵਿੱਚ ਗ੍ਰੰਥਾਂ ਨੂੰ ਲੈ ਕੇ ਕਨਫਿਊਜ਼ਨ ਜਾਰੀ ਹੈ। ਦਸਮ ਗ੍ਰੰਥ ਵਾਰਾਂ ਭਾਈ ਗੁਰਦਾਸ ਅਤੇ ਗੁਰਪ੍ਰਤਾਪ ਸੂਰਜ ਗ੍ਰੰਥ ਵੀ ਇਸੇ ਸੋਚ ਦੇ ਸ਼ਿਕਾਰ ਹੋਏ ਅਤੇ ਅੱਜ ਪੰਥ ਦੋਰਾਹੇ ਤੇ ਖੜਾ ਹੈ, ਜਿੱਥੇ ਟਕਸਾਲੀ ਅਤੇ ਸੰਪਰਦਾਵਾਂ ਇਹਨਾਂ ਨੂੰ ਪ੍ਰਵਾਨ ਕਰਦੀਆਂ ਨੇ, ਉੱਥੇ ਹੀ ਮਿਸ਼ਨਰੀ ਵਿਚਾਰਧਾਰਾ ਇਹਨਾਂ ਨੂੰ ਨਕਾਰਦੀ ਹੈ। 24 ਅਵਤਾਰਾਂ ਅਤੇ ਸ਼੍ਰੀ ਰਾਮ ਜੀ ਦੇ ਅਵਤਾਰ ਦੀ ਗੱਲ ਦਸਮ ਪਿਤਾ ਨੇ ਵੀ ਆਪਣੇ ਗ੍ਰੰਥ ਵਿੱਚ ਕੀਤੀ ਹੈ, ਪਰ ਕਿਉਂਕਿ ਸ਼੍ਰੀ ਰਾਮ ਸਨਾਤਨ ਭਾਈਚਾਰੇ ਦੇ
ਆਧਾਰ ਨੇ ਅਤੇ ਸਿੱਖਾਂ ਵਾਸਤੇ ਵੀ ਆਦਰਸ਼ ਮਹਾਂਪੁਰਖ ਨੇ। ਇਸ ਲਈ ਇਸ ਪ੍ਰਸੰਗ ਦਾ ਅਰਥ ਸਮਝਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਜੋ ਵਿਅਕਤੀ ਸ਼੍ਰੀ ਰਾਮ ਤੇ ਸ਼ੰਕਾ ਕਰ ਸਕਦਾ ਹੈ ਉਹ ਸਿੱਖ ਗੁਰੂਆਂ ਅਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਤੇ ਬਾਣੀਕਾਰ ਸੰਤ ਭਗਤਾਂ ਭੱਟਾਂ ਅਤੇ ਸਿੱਖਾਂ ਤੇ ਵੀ ਕਿੰਤੂ ਕਰ ਸਕਦਾ ਹੈ। ਵੈਸੇ ਵੀ ਨਾਸਤਿਕ ਮਨੁੱਖ ਦਾ ਮਨੋਰਥ ਗਿਆਨ ਪ੍ਰਾਪਤੀ ਨਹੀਂ, ਮੈਟੀਰੀਅਲਿਸਟਿਕ ਗਿਆਨ ਨਾਲ ਸਪਿਰਚੁਅਲ ਗਿਆਨ ਨੂੰ ਗਲਤ ਸਾਬਿਤ ਕਰਨਾ ਹੀ ਹੁੰਦਾ ਹੈ। ਗੁਰਬਾਣੀ ਤੇ ਰਾਜਾ ਰਾਮ ਚੰਦਰ ਨੂੰ ਆਦਰਸ਼ ਰਾਜਾ ਦੇ ਰੂਪ ਵਿੱਚ ਵੇਖਦੀ ਹੈ। ਇਸ ਦਾ ਉਦਾਹਰਣ ਤੁਸੀਂ ਅੰਗ 1105 ਰਾਗ ਮਾਰੂ ਬਾਣੀ ਭਗਤ ਨਾਮਦੇਵ ਜੀ ਕੀ ਵਿੱਚ ਦੇਖ ਸਕਦੇ ਹੋ, ਜਿੱਥੇ ਸਪਸ਼ਟ ਰੂਪ ਨਾਲ ਰਾਜਾ ਰਾਮ ਸ਼ਬਦ ਵਰਤਿਆ ਗਿਆ ਹੈ। ਉਹ ਪ੍ਰਸੰਗ ਦੇ ਜੋ ਵਾਇਰਲ ਵਰਜਨ ਇੰਟਰਨੈਟ ਦੇ ਉੱਤੇ ਉਪਲਬਧ ਨੇ, ਉਹਨਾਂ ਵਿੱਚ ਜੋ ਕਾਮਨ ਕਹਾਣੀ ਦੱਸੀ ਜਾਂਦੀ ਹੈ, ਜੋ ਕਿ ਗਲਤ ਵਿਆਖਿਆ ਹੈ, ਉਸ ਦੇ ਮੁਤਾਬਕ ਰਾਮ ਰਾਜ ਵੇਲੇ ਇੱਕ ਵਾਰ ਇੱਕ ਬ੍ਰਾਹਮਣ ਰਾਜ ਦਰਬਾਰ ਵਿੱਚ ਰਾਜਾ ਰਾਮ ਨੂੰ ਸ਼ਿਕਾਇਤ ਕਰਦਾ ਹੈ ਕਿ ਉਸ ਦੇ ਇਕਲੌਤੇ ਬੇਟੇ ਦੀ ਮੌਤ ਦੇ ਜ਼ਿੰਮੇਵਾਰ ਸ਼੍ਰੀ ਰਾਮ ਜੀ ਨੇ, ਕਿਉਂਕਿ ਉਹ ਇਸ ਰਾਜ ਦੇ ਰਾਜਾ ਨੇ ਅਤੇ ਰਾਜਾ ਦਾ ਫਰਜ਼ ਹੁੰਦਾ ਹੈ ਕਿ ਉਸ ਦੇ ਰਾਜ ਵਿੱਚ ਉਸ ਦੀ ਪ੍ਰਜਾ ਦੀ ਧਰਮ ਅਨੁਸਾਰ ਪਾਲਣਾ ਹੋਏ, ਅਰਥਾਤ ਲਾ ਐਂਡ ਆਰਡਰ ਮੇਨਟੇਨੈਂਸ। ਨਹੀਂ ਤਾਂ ਰਾਜਾ ਨੂੰ ਰਾਜ ਕਰਨ ਦਾ ਕੋਈ ਹੱਕ ਨਹੀਂ। ਐਸਾ ਰਾਜਾ ਨਰਕ ਦਾ ਅਧਿਕਾਰੀ ਮੰਨਿਆ ਗਿਆ ਹੈ। ਇਨਕੁਆਇਰੀ ਕਰਨ ਤੇ ਸ਼੍ਰੀ ਰਾਮ ਇਸ ਦਾ ਕਾਰਨ ਉਲਟਾ ਤਪ ਕਰਨ ਵਾਲੇ ਵਿਅਕਤੀ ਨੂੰ ਸਮਝਦਿਆਂ ਹੋਇਆਂ, ਯਾਨੀ ਸ਼ੂਦਰ ਆਚਰਣ ਨੂੰ ਮੰਨਦਿਆਂ ਹੋਇਆਂ, ਉਸ ਦਾ ਸਿਰ ਆਪਣੀ ਤਲਵਾਰ ਨਾਲ ਵੱਢ ਦਿੰਦੇ ਨੇ। ਆਓ ਹੁਣ ਬੜੇ ਗੌਰ ਨਾਲ ਸ਼ਬਦਾਂ ਦੇ ਮਾਇਆਜਾਲ ਨੂੰ ਕੱਟ ਕੇ ਧਾਰਮਿਕ ਗ੍ਰੰਥਾਂ ਦੇ ਅਰਥ ਭੇਦ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਦੇ ਲਈ ਅਸੀਂ ਤਰਕ ਨੂੰ ਆਧਾਰ ਬਣਾਵਾਂਗੇ ਅਤੇ ਕਹਾਣੀ ਦੇ ਲੂਪ ਹੋਲਸ ਤੇ ਸਵਾਲ ਉਠਾਵਾਂਗੇ, ਤਾਂ ਜੋ ਸਾਡੇ ਪ੍ਰਸ਼ਨ ਦਾ ਮਿਸਟਿਕ ਉੱਤਰ ਲੱਭ ਸਕੇ। ਪਹਿਲਾ ਸਵਾਲ ਹੈ ਕਿ ਉਸ ਵੇਲੇ ਕੀ ਕਿਸੇ ਦੀ ਮੌਤ ਨਹੀਂ ਸੀ ਹੁੰਦੀ? ਕੀ ਸਾਰੇ ਅਮਰ ਸੀ? ਜੋ ਇੱਕ ਪਿਤਾ ਨੇ ਆਪਣੇ ਬੇਟੇ ਦੀ ਮੌਤ ਨੂੰ ਅਕਾਲ ਚਲਾਣੇ ਨੂੰ ਅਧਰਮ ਦੱਸਿਆ, ਕਿਉਂਕਿ ਸਾਰੇ ਸ਼ਾਸਤਰ ਤੇ ਆਪੇ ਦੱਸਦੇ ਨੇ ਕਿ ਮੌਤ ਤਾਂ ਇੱਕ ਅਟਲ ਸੱਤ ਹੈ ਜਿਸ ਦਾ ਉਮਰ ਨਾਲ ਕੋਈ ਮਤਲਬ ਨਹੀਂ। ਫਿਰ ਇਹ ਗੱਲ ਵਿਦਵਾਨਾਂ ਨੂੰ ਕਿਸ ਪ੍ਰਕਾਰ ਹਜਮ ਹੋ ਜਾਂਦੀ ਹੈ ਕਿ ਇਹ ਕਹਾਣੀ ਸੱਚ ਹੈ ਜਾਂ ਅਰਥ ਗਲਤ ਨਹੀਂ ਨੇ? ਸਾਫ਼ ਹੈ ਕਿ ਸ਼ਾਸਤਰ ਨੂੰ ਧਾਰਮਿਕ ਜਗਤ ਵਿੱਚ ਪ੍ਰਮਾਣ ਮੰਨਿਆ ਜਾਂਦਾ ਹੈ ਅਤੇ ਪ੍ਰਮਾਣ ਗਲਤ ਨਹੀਂ ਹੋ ਸਕਦੇ। ਹਾਂ, ਅਰਥ ਗਲਤ ਹੋ ਸਕਦੇ ਨੇ। ਆਓ ਇੱਕ ਵਾਰ ਫਿਰ ਗੁਰਬਾਣੀ ਦੀ ਫਿਲਾਸਫੀ ਦਾ ਸਹਾਰਾ ਲੈ ਕੇ ਇਸ ਤੇ ਵਿਚਾਰ ਕਰੀਏ। ਯੁਗ ਮਰਿਆਦਾ ਉੱਤੇ ਢੁਕਦਾ ਬਹੁਤ ਹੀ ਸੋਹਣਾ ਸ਼ਬਦ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਰਾਗ ਆਸਾ ਵਿੱਚ ਅੰਗ 470 ਤੇ ਗੁਰੂ ਗ੍ਰੰਥ ਸਾਹਿਬ ਵਿੱਚ ਛੁਪਾਏਮਾਨ ਹੈ, ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਇਸ ਨੂੰ ਅਸੀਂ ਆਸਾ ਦੀ ਵਾਰ ਨਾਲ ਵੀ ਜਾਣਦੇ ਹਾਂ, ਜੋ ਅੰਮ੍ਰਿਤ ਵੇਲੇ ਦੀ ਬਾਣੀ ਹੈ। ਇਸ ਵਿੱਚ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਇਹ ਸਰੀਰ ਤੇ ਆਤਮਾ ਦਾ ਮੇਲ ਜੁਗਾਂ ਜੁਗਾਂ ਦਾ ਹੈ। ਸਰੀਰ ਇੱਕ ਰਥ ਦੇ ਨਿਆਈ ਹੈ ਤੇ ਆਤਮਾ ਰਥੀ ਜਾਂ ਸਵਾਰ ਦੇ ਨਿਆਈ ਹੈ, ਤੇ ਯੁਗ ਅਨੁਸਾਰ ਹੀ ਮਨੁੱਖ ਦਾ ਪ੍ਰਭਾਵ ਤੇ ਉਮਰ ਵੀ ਬਦਲਦੇ ਰਹਿੰਦੇ ਨੇ ਅਤੇ ਗਿਆਨੀ ਮਨੁੱਖ ਨੂੰ ਯੁਗ ਅਨੁਸਾਰ ਹੀ ਪਰਮਾਤਮਾ ਦੀ ਭਗਤੀ ਦਾ ਸਾਧਨ ਵਰਤਣਾ ਚਾਹੀਦਾ ਹੈ, ਤੇ ਯੁਗ ਤੋਂ ਉਲਟ ਸਾਧਨ ਕਰਨ ਨਾਲ ਕੇਵਲ ਖੁਆਰੀ ਹੀ ਪ੍ਰਾਪਤ ਹੁੰਦੀ ਹੈ ਤੇ ਮਨੁੱਖੀ ਸਰੀਰ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਦੇ ਹੀ ਖਤਮ ਹੋ ਜਾਂਦਾ ਹੈ, ਅਰਥਾਤ ਮਨੁੱਖ ਦੀ ਆਰਜਾ ਸਮਾਪਤ ਹੋ ਜਾਂਦੀ ਹੈ ਔਰ ਕੁਝ ਵੀ ਹੱਥ ਨਹੀਂ ਆਉਂਦਾ। ਇੱਕ ਗੱਲ ਹੋਰ ਜੋ ਇਸ ਪ੍ਰਸੰਗ ਵਿੱਚ ਧਿਆਨ ਦੇਣ ਯੋਗ ਹੈ ਕਿ ਬ੍ਰਾਹਮਣ ਦੇ ਬੇਟੇ ਦਾ ਨਾਮ ਨਹੀਂ ਮੈਂਸ਼ਨ ਕੀਤਾ ਗਿਆ। ਇਹ ਸਾਡਾ ਦੂਸਰਾ ਸਵਾਲ ਹੈ। ਇਸ ਪ੍ਰਸੰਗ ਵਿੱਚ ਪਾਤਰਾਂ ਦੇ ਨਾਮ ਜਾਣਬੁੱਝ ਕੇ ਨਹੀਂ ਦੱਸੇ ਗਏ ਜਾਂ ਉਲਝਾਏ ਗਏ ਨੇ। ਅਗਰ ਇੱਥੇ ਨਾਮ ਦੱਸਿਆ ਜਾਂਦਾ ਤਾਂ ਇਹ ਪ੍ਰਸੰਗ ਰਹੱਸਵਾਦੀ ਨਾ ਹੁੰਦਾ। ਇਸ ਦੇ ਅਰਥ ਵੀ ਸਿੱਧੇ ਸਿੱਧੇ ਕੀਤੇ ਜਾ ਸਕਦੇ ਸੀ, ਕਿਉਂਕਿ ਕਹਾਣੀ ਸੰਕੇਤਿਕ ਅਰਥ ਰੱਖਦੀ ਹੈ ਜੋ ਅਸੀਂ ਗ੍ਰਹਿਣ ਕਰਨੇ ਨੇ। ਇਸ ਲਈ ਕਹਾਣੀ ਨੂੰ ਸੰਕੇਤਾਂ ਨਾਲ ਹੀ ਸਮਝਿਆ ਜਾ ਸਕਦਾ ਹੈ। ਹੁਣ ਦੋਨਾਂ ਸਵਾਲਾਂ ਨੂੰ ਜੋੜ ਕੇ ਦੇਖੀਏ ਤਾਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਇੱਥੇ ਕਿਸੇ ਵੀ ਸਰੀਰਕ ਮੌਤ ਦੀ ਗੱਲ ਨਹੀਂ ਹੋ ਰਹੀ, ਬਲਕਿ ਆਤਮਿਕ ਮੌਤ ਦੀ ਗੱਲ ਹੋ ਰਹੀ ਹੈ, ਜੋ ਕਿ ਉਸ ਯੁੱਗ ਅਨੁਸਾਰ ਧਰਮ ਤੋਂ ਉਲਟ ਤਪੱਸਿਆ ਕਰਦਾ ਹੈ, ਚਾਹੇ ਉਹ ਪਰਮਾਤਮਾ ਦੀ ਹੀ ਤਪੱਸਿਆ ਹੋਵੇ ਬਿਨਾਂ ਮਰਿਆਦਾ ਦੇ। ਉਹ ਵੀ ਸਵਾਸ ਜਾਂ ਜੀਵਨ ਵਿਅਰਥ ਕਰਨ ਦੇ ਬਰਾਬਰ ਹੀ ਹੈ। ਜਿਵੇਂ ਕੋਈ ਪਰਮਾਤਮਾ ਦੇ ਨਾਮ ਦੀ ਜਗ੍ਹਾ ਧਨ ਜਾਂ ਰਿੱਧੀ ਸਿੱਧੀ ਪ੍ਰਾਪਤ ਕਰਨ ਲਈ ਤਪ ਕਰਕੇ ਆਪਣਾ ਅਨਮੋਲ ਮਾਨਵ ਜੀਵਨ ਵਿਅਰਥ ਕਰਦਾ ਹੈ, ਜਿਸ ਨਾਲ ਉਸ ਦੀ ਸਪਿਰਚੁਅਲ ਗਰੋਥ ਰੁਕ ਜਾਂਦੀ ਹੈ। ਧਾਰਮਿਕ ਜਗਤ ਵਿੱਚ ਇਸ ਨੂੰ ਧਾਰਮਿਕ ਮੌਤ ਕਿਹਾ ਗਿਆ ਹੈ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਅਤ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮ੍ਰਿਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ
253 ਉੱਤੇ ਸੁਭਾਇਮਾਨ। ਇਸ ਸ਼ਬਦ ਵਿੱਚ ਪਰਮਾਤਮਾ ਦੇ ਨਾਮ ਤੋਂ ਵਿਹੁੰਦੇ ਮਨੁੱਖ ਨੂੰ ਮ੍ਰਿਤਕ ਆਖਿਆ ਗਿਆ ਹੈ। ਆਓ ਹੁਣ ਗੁਰਬਾਣੀ ਦੇ ਸ਼ਬਦਾਂ ਦੀ ਰੋਸ਼ਨੀ ਵਿੱਚ ਇਸ ਕਹਾਣੀ ਦੇ ਸਹੀ ਅਰਥ ਕਰਦੇ ਹਾਂ। ਗੁਰਬਾਣੀ ਨੇ ਸਾਡੀ ਸਾਰੀ ਉਲਝਣ ਸੁਲਝਾ ਦਿੱਤੀ ਹੈ। ਅਸਲ ਵਿੱਚ ਤ੍ਰੇਤਾ ਯੁੱਗ, ਜੋ ਕਿ ਸ਼੍ਰੀ ਰਾਮ ਦਾ ਯੁੱਗ ਸੀ, ਵਿੱਚ ਜਤੀ ਹੋਣਾ ਹੀ ਧਰਮ ਦਾ ਮਨੋਰਥ ਸੀ। ਮਨ ਨੂੰ ਨਿਰੰਤਰ ਨਾਮ ਸਾਧਨਾ ਵਿੱਚ ਲਾ ਕੇ ਮਨੁੱਖ ਇੰਦਰੀਆਂ ਨੂੰ ਆਪਣੇ ਆਤਮਿਕ ਬਲ ਨਾਲ ਵਸ ਕਰਕੇ ਮੋਕਸ਼ ਨੂੰ ਪ੍ਰਾਪਤ ਕਰਦਾ ਸੀ। ਲੇਕਿਨ ਇਸ ਸਭ ਤੋਂ ਉਲਟ, ਯਾਨੀ ਯੁੱਗ ਮਰਿਆਦਾ ਤੋਂ ਉਲਟ ਹੋ ਕੇ ਇਸ ਬ੍ਰਾਹਮਣ ਦੇ ਬੇਟੇ ਨੇ ਮਰਿਆਦਾ ਤੋਂ ਉਲਟ ਜਾ ਕੇ ਇੰਦਰੀਆਂ ਦੇ ਸੁਖ ਦੇ ਸਾਧਨ ਜਾਂ ਸਵਰਗ ਪ੍ਰਾਪਤੀ ਲਈ ਆਪਣੇ ਪਿਤਾ ਦੀ ਗੱਲ ਨਾ ਮੰਨ ਕੇ ਤਪ ਕਰਨਾ ਸ਼ੁਰੂ ਕਰ ਦਿੱਤਾ। ਇਸ ਲਈ ਉਸਦੇ ਪਿਤਾ ਨੇ ਉਸਦੀ ਇਸ ਧਾਰਮਿਕ ਗਿਰਾਵਟ ਨੂੰ ਦੇਖ ਕੇ ਉਸਨੂੰ ਧਾਰਮਿਕ ਤੌਰ ਤੇ ਮਰਿਆ ਹੋਇਆ ਕਹਿ ਦਿੱਤਾ, ਪਰ ਨਾਲ ਹੀ ਉਸਦੇ ਉद्धार ਦੀ ਵੀ ਚਿੰਤਾ ਹੋਈ। ਇਸ ਲਈ ਯੁੱਗ ਦੇ ਅਵਤਾਰ ਸ਼੍ਰੀ ਰਾਮ ਅੱਗੇ ਉਸਦੀ ਮਰੀ ਹੋਈ ਆਤਮਿਕ ਅਵਸਥਾ ਨੂੰ ਜਿੰਦਾ ਕਰਨ ਦੀ ਅਰਦਾਸ ਕੀਤੀ। ਸ਼ੰਭੁਕ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਜੋ ਵਿਅਕਤੀ ਨਿਯਮਾਂ ਤੋਂ ਵਿਰੁੱਧ ਜਾ ਕੇ ਤਪ ਕਰੇ ਜਾਂ ਉਲਟੀ ਤਪੱਸਿਆ ਵਿੱਚ ਲੀਨ ਹੋਵੇ, ਨਾ ਕਿ ਉਲਟਾ ਲਟਕ ਕੇ ਤਪ ਕਰੇ। ਇੱਥੇ ਇੱਕ ਛੋਟੀ ਜਿਹੀ ਸਪਸ਼ਟਤਾ ਜ਼ਰੂਰੀ ਹੋ ਜਾਂਦੀ ਹੈ। ਕੁਝ ਡਿਕਸ਼ਨਰੀਆਂ ਸ਼ੰਭੁਕ ਦਾ ਅਰਥ ਸ਼ੰਖ ਦਿੰਦੀਆਂ ਨੇ, ਪਰ ਮਹਾਕਾਵਿਆਂ ਵਿੱਚ ਅਰਥ ਸਿਰਫ ਸ਼ਬਦ ਤੋਂ ਨਹੀਂ, ਉਸ ਦੀ ਦਿਸ਼ਾ ਤੇ ਸੰਦਰਭ ਤੋਂ ਬਣਦਾ ਹੈ। ਜਿਵੇਂ ਜ਼ਿਆਦਾਤਰ ਸ਼ੰਖ ਉੱਤਰਮੁਖੀ ਹੁੰਦੇ ਨੇ, ਉਹ ਕੁਦਰਤੀ ਪ੍ਰਵਾਹ ਹੈ, ਪਰ ਕਦੇ-ਕਦੇ ਕੋਈ ਸ਼ੰਖ ਦੱਖਣਮੁਖੀ ਹੋ ਜਾਂਦਾ ਹੈ, ਉਹੀ ਸ਼ੰਖ ਪਰ ਦਿਸ਼ਾ ਉਲਟੀ। ਉਸੇ ਤਰ੍ਹਾਂ ਤਪ ਗਲਤ ਨਹੀਂ ਸੀ, ਪਰ ਜਦ ਤਪ ਦੀ ਦਿਸ਼ਾ ਯੁੱਗ ਧਰਮ ਤੋਂ ਉਲਟ ਹੋ ਗਈ, ਉਹ ਤਪ ਸ਼ੰਭੁਕ ਬਣ ਗਿਆ। ਮਸਲਾ ਤਪ ਵਿੱਚ ਨਹੀਂ ਸੀ, ਮਸਲਾ ਉਸਦੀ ਦਿਸ਼ਾ ਵਿੱਚ ਸੀ। ਵਾਲਮੀਕੀ ਘਟਨਾ ਨੂੰ ਲਿਟਰਲ ਰੂਪ ਵਿੱਚ ਦੱਸਦੇ ਨੇ, ਪਰ ਭਾਰਤੀ ਮਹਾਕਾਵਿਆਂ ਵਿੱਚ ਲਿਟਰਲ ਕਰਮ ਆਪਣੇ ਨਾਲ ਸਿੰਬੋਲਿਕ ਅਰਥ ਵੀ ਲੈ ਕੇ ਚੱਲਦਾ ਹੈ। ਸ਼੍ਰੀ ਰਾਮ ਨੇ ਉਸ ਧਾਰਮਿਕ ਤੌਰ ਤੇ ਉਲਟਾ ਤਪ ਕਰਦੇ ਹੋਏ ਬਾਲਕ ਦੇ ਅਗਿਆਨ ਰੂਪੀ ਸਿਰ ਨੂੰ ਆਪਣੀ ਨਾਮ ਰੂਪੀ ਪ੍ਰੇਰਣਾ ਦੀ ਤਲਵਾਰ ਨਾਲ ਵੱਢ ਦਿੱਤਾ। ਗੁਰਬਾਣੀ ਵਿੱਚ ਵੀ ਇਸ ਪ੍ਰਕਾਰ ਦੇ ਅਲੰਕਾਰਾਂ ਦੀ ਵਰਤੋਂ ਕੀਤੀ ਗਈ ਹੈ, ਨਾ ਕਿ ਕਿਸੇ ਦੇ ਸਿਰ ਵੱਢਣੇ ਦੀ ਗੱਲ ਕੀਤੀ ਗਈ ਹੈ। ਜਿਵੇਂ ਲੋਕ ਮਹੱਲਾ ਦੂਜਾ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਦੀਜੈ ਡਾਰ, ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਗੁਰੂ ਅੰਗਦ ਦੇਵ ਜੀ, ਸ੍ਰੀ ਰਾਗ। ਬੜੇ ਅਫਸੋਸ ਦੀ ਗੱਲ ਹੈ ਕਿ ਆਪਣੇ ਆਪ ਨੂੰ ਵਿਦਵਾਨ ਕਹਿਣ ਵਾਲੇ ਸੱਜਣ ਅਤੇ ਧਾਰਮਿਕ ਸਮਝ ਰੱਖਣੇ ਵਾਲੇ ਵੀ ਵਿਆਕਰਣ ਦੇ ਇੱਕ ਛੋਟੇ ਜਿਹੇ ਪ੍ਰਯੋਗ ਯਾਨੀ ਅਲੰਕਾਰਾਂ ਨੂੰ ਨਹੀਂ ਸਮਝ ਸਕੇ ਅਤੇ ਅਰਥਾਂ ਦਾ ਅਨਰਥ ਕਰ ਦਿੱਤਾ, ਜਦਕਿ ਉਹ ਆਪਣੇ ਆਪ ਨੂੰ ਵਿਆਕਰਣ ਦੇ ਮਹਾਰਥੀ ਆਖਦੇ ਨੇ। ਇਸ ਨਾਲ ਨਾ ਕੇਵਲ ਗੁਰੂ ਅਵਤਾਰਾਂ ਦੀ ਨਿੰਦਿਆ ਹੁੰਦੀ ਹੈ, ਬਲਕਿ ਸਾਰੀ ਦੀ ਸਾਰੀ ਇਨਸਾਨੀ ਹਿਸਟਰੀ ਵੀ ਖਰਾਬ ਹੁੰਦੀ ਹੈ। ਹਿਸਟਰੀ ਜਾਂ ਇਤਿਹਾਸ ਇੱਕ ਐਸੀ ਵਰਗ ਹੈ ਜੋ ਅਸੀਂ ਆਉਣ ਵਾਲੀ ਪੀੜ੍ਹੀਆਂ ਨੂੰ ਦੇਣੀ ਹੈ। ਜਿਸ ਤਰ੍ਹਾਂ ਬੀਤੇ ਹੋਏ ਸਮੇਂ ਦਾ ਕੋਈ ਕੁਝ ਨਹੀਂ ਕਰ ਸਕਦਾ, ਇਸੇ ਤਰੀਕੇ ਨਾਲ ਹਿਸਟਰੀ ਦੇ ਵਿੱਚ ਕੀਤੀਆਂ ਗਈਆਂ ਗਲਤੀਆਂ ਨੂੰ ਕੋਈ ਸੁਧਾਰ ਨਹੀਂ ਸਕਦਾ। ਅਗਰ ਇਸ ਨੂੰ ਸਮੇਂ ਤੇ ਸੁਧਾਰਿਆ ਨਹੀਂ ਗਿਆ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਾਤਾਂ-ਪਾਤਾਂ ਦੇ ਨਾਮ ਤੇ ਆਪਸ ਵਿੱਚ ਲੜਦੀਆਂ ਰਹਿਣਗੀਆਂ, ਜੋ ਕਿ ਇੱਕ ਬਹੁਤ ਹੀ ਅਫਸੋਸਜਨਕ ਗੱਲ ਹੈ ਅੱਜ ਦੇ ਪੜ੍ਹੇ ਲਿਖੇ ਮਨੁੱਖ ਵਾਸਤੇ ਅਤੇ ਮਾਨਵਤਾ ਤੇ ਬੋਝ ਹੈ। ਉਮੀਦ ਹੈ ਇਸ ਸਪਿਰਿਚੁਅਲ ਐਨਾਲਿਸਿਸ ਨਾਲ ਸਾਡੇ ਸਾਰਿਆਂ ਦੇ ਸ਼ੱਕ ਦੂਰ ਹੋਏ ਹੋਣਗੇ ਅਤੇ ਅਸੀਂ ਗੁਰਬਾਣੀ ਦੀ ਫਿਲਾਸਫੀ ਅਨੁਸਾਰ ਮਾਨਵੀ ਗੁਣਾਂ ਨੂੰ ਧਾਰਦੇ ਹੋਇਆਂ ਏਕ ਪਿਤਾ ਏਕਸ ਕੇ ਹੰਬਾਰਿਕ ਦੇ ਫਲਸਫੇ ਨੂੰ ਅਪਣਾਵਾਂਗੇ ਅਤੇ ਵਿਸ਼ਵ ਸ਼ਾਂਤੀ ਕਾਇਮ ਕਰਾਂਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਕੇਵਲ ਸਿੱਖਾਂ ਦੇ ਹੀ ਗੁਰੂ ਨਹੀਂ, ਸਾਰੇ ਵਿਸ਼ਵ ਦੇ ਗੁਰੂ ਨੇ ਅਤੇ ਉਹਨਾਂ ਦੀ ਛਤਰ ਛਾਇਆ ਹੇਠ ਸਾਰਾ ਵਿਸ਼ਵ ਹੀ ਭਾਈਚਾਰੇ ਦਾ ਆਨੰਦ ਮਾਣ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।